अस्सलाम-ओ-अलैकुम। मैं डॉक्टर माहा अपने चैनल फूड और मैडिसन ਦੇ ਨਾਲ ਅੱਜ ਦੀ ਇਸ ਵੀਡੀਓ 'ਚ ਮੈਂ ਤੁਹਾਡੇ ਨਾਲ ਇੱਕ ਹੋਰ ਐਸੀ ਚੀਜ਼ ਸ਼ੇਅਰ ਕਰਨ ਲੱਗੀ ਹਾਂ, ਖਾਸ ਤੌਰ ਤੇ ਸਬਜ਼ੀ ਸ਼ੇਅਰ ਕਰਨ ਲੱਗੀ ਹਾਂ ਜੋ ਕਿ ਆਇਰਨ ਦੀ ਕਮੀ ਨੂੰ ਪੂਰਾ ਕਰਨ ਵਾਸਤੇ ਬਹੁਤ ਜ਼ਿਆਦਾ ਇਫੈਕਟਿਵ ਹੈ, ਮੁਫੀਦ ਹੈ, ਬਹੁਤ ਜ਼ਿਆਦਾ ਹੈਲਪਫੁਲ ਹੈ। ਔਰ ਸਬਜ਼ੀਆਂ ਜਿਹੜੀਆਂ ਨੇ ਖਾਸ ਤੌਰ ਤੇ ਜੋ ਸਬਜ਼ ਰੰਗ ਦੀਆਂ ਸਬਜ਼ੀਆਂ ਨੇ ਉਹ ਸਭ ਹੀ ਆਇਰਨ ਦਾ ਬਹੁਤ ਅੱਛਾ ਸੋਰਸ ਨੇ, ਲੇਕਿਨ ਜੋ ਮੈਂ ਅੱਜ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ ਉਹ ਵੇ ਪਾਲਕ। ਔਰ ਪਾਲਕ ਜਿਹੜੀ ਹੈ ਉਹ ਬਹੁਤ ਜ਼ਿਆਦਾ ਰਿਚ ਹੈ ਆਇਰਨ ਵਿੱਚ। ਨਾ ਸਿਰਫ ਇਹ ਵੇ ਕਿ ਔਰ ਇਨਫੈਕਟ ਪਾਲਕ ਦੇ ਇਲਾਵਾ ਜਿਤਨੀਆਂ ਵੀ ਗ੍ਰੀਨ ਸਬਜ਼ੀਆਂ ਨੇ ਉਹ ਸਭ ਹੀ ਆਇਰਨ ਦਾ ਕਿਸੇ ਨਾ ਕਿਸੇ ਤਰ੍ਹਾਂ ਬਹੁਤ ਅੱਛਾ ਸੋਰਸ ਨੇ, ਲੇਕਿਨ ਪਾਲਕ ਜੋ ਵੇ ਉਹਦੇ ਵਿੱਚ ਆਇਰਨ ਦਾ ਬਹੁਤ ਅੱਛਾ ਖਾਸਾ ਜਿਹੜਾ ਵੇ ਅੱਛੀ ਖਾਸੀ ਉਹਦੀ ਮਿਕਦਾਰ ਹੈ। ਔਰ ਨਾ ਸਿਰਫ ਇਹ ਵੇ ਕਿ ਪਾਲਕ ਦੇ ਇਸਤੇਮਾਲ ਨਾਲ ਸਾਨੂੰ ਆਇਰਨ ਮਿਲਦੀ ਹੈ, ਇਹਦੇ 'ਚ ਕੈਲਸ਼ੀਅਮ ਵੀ ਹੈ, ਇਹਦੇ 'ਚ ਕੁਛ ਮਿਕਦਾਰ ਵਿਟਾਮਿਨ ਸੀ ਦੀ ਹੈ, ਵਿਟਾਮਿਨ ਏ ਦੀ ਹੈ, ਵਿਟਾਮਿਨ ਏ ਵੇ। ਔਰ ਇਸ ਤਰ੍ਹਾਂ ਔਰ ਕਿਉਂਕਿ ਸਬਜ਼ੀ ਔਰ ਇਹਦੇ 'ਚ ਪਾਣੀ ਦਾ ਵੀ ਇੱਕ ਬਹੁਤ ਅੱਛਾ ਜਿਹੜਾ ਐਲੀਮੈਂਟ ਉਹਦੀ ਮਿਕਦਾਰ ਅੱਛੀ ਮਿਕਦਾਰ ਪਾਈ ਜਾਂਦੀ ਹੈ। ਔਰ ਹੁਣ ਤੁਸੀਂ ਸੋਚ ਰਹੇ ਹੋਗੇ, ਅਗਰ ਤੁਸੀਂ ਇਹ ਸੋਚ ਰਹੇ ਹੋ ਕਿ ਮੈਂ ਪਾਲਕ ਕਿਉਂ ਸ਼ੇਅਰ ਕਰਨ ਲੱਗੀ ਹਾਂ ਤੁਹਾਡੇ ਨਾਲ, ਖਾਸ ਤੌਰ 'ਤੇ ਵੀ ਕਿ ਪਾਲਕ ਨੂੰ ਕਿਸ ਤਰ੍ਹਾਂ ਬਣਾਉਣਾ ਹੈ, ਅਤੇ ਉਹ ਤੁਸੀਂ ਹੈਰਾਨ ਨਹੀਂ ਹੋਵੋ। ਉਹਦੀ ਵਜ੍ਹਾ ਇਹ ਵੇ ਕਿ ਅਸੀਂ ਖਾਸ ਤੌਰ 'ਤੇ ਜੋ ਅਸੀਂ ਪੰਜਾਬੀ ਅਸੀਂ ਦੇਸੀ ਲੋਕ ਜਿਹੜੇ ਹਾਂ, ਅਸੀਂ ਪਾਲਕ ਨੂੰ ਜਿਸ ਤਰ੍ਹਾਂ ਅਸੀਂ ਬਣਾਉਂਦੇ ਹਾਂ ਅਸੀਂ ਬਹੁਤ ਜ਼ਿਆਦਾ ਓਵਰ ਕੁੱਕ ਕਰ ਦਿੰਦੇ ਹਾਂ, ਬਹੁਤ ਜ਼ਿਆਦਾ ਬੋਇਲ ਕਰਨੇ ਆ, ਓਵਰ ਕੁੱਕ ਕਰ ਦਿੰਦੇ ਹਾਂ। ਔਰ ਉਹਦੇ ਦੋ ਰਿਜ਼ਲਟਸ ਹੁੰਦੇ ਨੇ, ਇੱਕ ਤਾਂ ਹੁੰਦਾ ਹੈ ਕਿ ਉਹ ਬਹੁਤ ਮਜ਼ੇ ਦੀ ਬਣਦੀ ਹੈ ਜੋ ਸਾਨੂੰ ਬਹੁਤ ਪਸੰਦ ਹੈ, ਲੇਕਿਨ ਜੋ ਦੂਸਰਾ ਰਿਜ਼ਲਟ ਹੁੰਦਾ ਉਹਦਾ ਉਹ ਥੋੜ੍ਹੀ ਉਹਦੀ ਡਾਊਨ ਸਾਈਡ ਹੈ ਕਿ ਜਿੱਤੇ ਇਹਦੇ ਅੰਦਰ ਜਿਹੜੀ ਅੱਲਾਹ ਤਾਲਾ ਨੇ ਕੁਦਰਤੀ ਤੌਰ 'ਤੇ ਇਤਨੀ ਅੱਛੀ ਗਜ਼ਾਈ ਫ਼ਾਇਦੇ ਇਹਦੇ ਅੰਦਰ ਰੱਖੇ ਨੇ ਉਹ ਬਹੁਤ ਸਾਰੇ ਜਿਹੜੇ ਨੇ ਉਹ ਉਹਦੇ 'ਚੋਂ ਅਸੀਂ ਲੂਜ਼ ਕਰ ਜਾਣਾ ਹੈ। ਅਤੇ ਇਸੀ ਲਈ ਇਹ ਵੀਡੀਓ ਬਣਾਉਣ ਦਾ ਤੁਹਾਡੇ ਨਾਲ ਸ਼ੇਅਰ ਕਰਨ ਦਾ ਮਕਸਦ ਹੈ ਕਿ ਕੀ ਐਸੇ ਹੋਰ ਤਰੀਕੇ ਨੇ ਜਿਹੜੇ ਅਸੀਂ ਬਹੁਤ ਆਸਾਨੀ ਦੇ ਨਾਲ ਜੋ ਅਸੀਂ ਰੋਜ਼ਮਰਾ ਦੀ ਜ਼ਿੰਦਗੀ 'ਚ ਆਪਣੀਆਂ ਚੀਜ਼ਾਂ ਬਣਾ ਰਹੇ ਉਹਨਾਂ 'ਚ ਕਿਸ ਤਰ੍ਹਾਂ ਪਾਲਕ ਨੂੰ ਅਸੀਂ ਸ਼ਾਮਿਲ ਕਰਕੇ ਅਤੇ ਉਹਨੂੰ ਓਵਰ ਕੁੱਕ ਕੀਤੇ ਬਗੈਰ ਉਹਦਾ ਜਿਹੜਾ ਵੇ ਉਹਦੇ ਅੱਛੇ ਜਿਹੜੇ ਗਜ਼ਾਈ ਫ਼ਾਇਦੇ ਨੇ ਉਹ ਤੋਂ ਫ਼ਾਇਦਾ ਉਠਾ ਸਕਦੇ ਹਾਂ ਇਨਸ਼ਾ ਅੱਲਾਹ ਤਾਲਾ। ਔਰ ਇੱਕ ਹੋਰ ਚੀਜ਼ ਮੈਂ ਇਹਦਾ ਸ਼ੇਅਰ ਕਰਨਾ ਚਾਹੁੰਦੀ ਹਾਂ ਕਿ ਕੋਸ਼ਿਸ਼ ਕਰੋ ਕਿ ਤੁਸੀਂ ਰॉ ਪਾਲਕ ਜਾਂ ਜਿਹਨੂੰ ਕੱਚੀ ਪਾਲਕ ਜਿਹੜਾ ਉਹਦਾ ਇਸਤੇਮਾਲ ਨਾ ਕਰੋ। ਔਰ ਉਹਦੀ ਵਜ੍ਹਾ ਕੀ ਹੈ? ਉਹਦੀ ਵਜ੍ਹਾ ਇਹ ਵੇ ਕਿ ਪਾਲਕ ਦੇ ਅੰਦਰ ਇੱਕ ਐਸਿਡ ਹੁੰਦਾ ਜਿਹਨੂੰ ਅਸੀਂ ਆਕਸਾਲਿਕ ਐਸਿਡ ਆਖੀਦਾ, ਔਰ ਉਹ ਆਕਸਾਲਿਕ ਐਸਿਡ ਜਿਹੜਾ ਹੈ ਉਹ ਆਇਰਨ ਔਰ ਕੈਲਸ਼ੀਅਮ ਦੀ ਜਿਹੜੀ absorption ਹੁੰਦੀ ਹੈ ਉਹਨੂੰ ਥੋੜ੍ਹਾ ਬਲੌਕ ਕਰ ਦਿੰਦਾ। ਇਸ ਲਈ ਹਮੇਸ਼ਾ ਪਾਲਕ ਨੂੰ ਥੋੜ੍ਹਾ ਹਾਈ ਟੈਂਪਰੇਚਰ 'ਤੇ ਕੁੱਕ ਕਰੋ, ਥੋੜ੍ਹੇ ਹਾਈ ਫਲੇਮ 'ਤੇ, ਲੇਕਿਨ ਇਹ ਵੇ ਕਿ ਥੋੜ੍ਹੇ ਟਾਈਮ ਲਈ। ਉਹ ਜੈਸੇ ਹਾਈ ਟੈਂਪਰੇਚਰ 'ਤੇ ਜਾਂਦਾ ਤੁਸੀਂ ਥੋੜ੍ਹਾ 1-2 ਮਿੰਟ ਵਾਸਤੇ ਕੁੱਕ ਕਰਦੇ ਹੋ, ਐਸਿਡ ਜਿਹੜਾ ਉਹ ਬ੍ਰੇਕ ਹੋ ਜਾਂਦਾ ਅਤੇ ਐਜ਼ ਅ ਰਿਜ਼ਲਟ ਜਦੋਂ ਪਾਲਕ ਜਿਹੜੀ ਹੈ ਸਾਡੇ ਅੰਦਰ ਸਾਡੇ ਜਿਸਮ ਵਿੱਚ ਜਾਏਗੀ ਅਤੇ ਸਾਡਾ ਜਿਸਮ ਉਹਨੂੰ ਬਹੁਤ ਆਸਾਨੀ ਦੇ ਨਾਲ ਜੋ ਅੱਛੇ ਉਹਦੇ ਨਿਊਟਰੀਐਂਟਸ ਨੇ ਜੈਸੇ ਆਇਰਨ ਕੈਲਸ਼ੀਅਮ ਉਹ ਬਹੁਤ ਆਸਾਨੀ ਨਾਲ ਉਹਨਾਂ ਨੂੰ ਐਬਜ਼ੌਰਬ ਕਰ ਸਕਦਾ ਹੈ। ਇਸ ਲਈ ਵੀ ਕਿ ਪਾਲਕ ਨੂੰ ਪਕਾਉਣਾ ਜ਼ਰੂਰੀ ਹੈ। ਔਰ ਮੈਂ ਤੁਹਾਡੇ ਨਾਲ ਦੋ ਤਰੀਕੇ ਸ਼ੇਅਰ ਕਰਾਂਗੀ, ਇੱਕ ਇਸ ਵੀਡੀਓ ਵਿੱਚ, ਇੱਕ ਅਗਲੀ ਵੀਡੀਓ ਵਿੱਚ। ਔਰ ਅਲੱਗ-ਅਲੱਗ ਇਸ ਲਈ ਸ਼ੇਅਰ ਕਰ ਰਹੀ ਹਾਂ ਕਿਉਂਕਿ ਇੱਕ ਵੀਡੀਓ 'ਚ ਥੋੜ੍ਹਾ ਮੈਂ ਦੋਨੋਂ ਚੀਜ਼ਾਂ ਸ਼ਾਇਦ ਅੱਛੀ ਤਰ੍ਹਾਂ ਨਾ ਕਰ ਪਾਵਾਂ ਇੱਕ ਹੀ ਵੀਡੀਓ 'ਚ, ਅਤੇ ਇਸ ਲਈ ਇੱਕ ਇਹਦੇ ਸ਼ੇਅਰ ਕਰ ਰਹੀ ਹਾਂ ਔਰ ਇੱਕ ਨੈਕਸਟ ਵੀਡੀਓ ਸ਼ੇਅਰ ਕਰਾਂਗੀ। ਔਰ ਤੁਸੀਂ ਦੋਨਾਂ ਨੂੰ ਦੇਖਣਾ ਔਰ ਉਮੀਦ ਹੈ ਕਿ ਤੁਹਾਨੂੰ ਦੋਨੋਂ ਪਸੰਦ ਆਉਂਦੇ ਔਰ ਭਰਪੂਰ ਫ਼ਾਇਦਾ ਹੋਏਗਾ ਇਨਸ਼ਾ ਅੱਲਾਹ ਤਾਲਾ। ਹੁਣ ਦੇਖਦੇ ਹਾਂ ਕਿ ਜੋ ਪਹਿਲੀ ਤਰੀਕਾ ਉਹਨੂੰ ਦੇਖ ਲੈਂਦੇ ਹਾਂ। ਅੱਗੇ ਮੈਂ ਤੁਹਾਨੂੰ ਇੱਧਰ ਦਿਖਾ ਸਕਾਂ, ਅਸੀਂ ਆ ਜਾਂਦੇ ਇੱਧਰ। ਇੱਧਰ ਮੇਰੇ ਕੋਲ ਇੱਕ ਫਰਾਈਂਗ ਪੈਨ ਹੈ ਔਰ ਮੈਂ ਕੀ ਬਣਾਉਣ ਲੱਗੀ ਹਾਂ, ਮੈਂ ਆਪਣਾ ਨਾਸ਼ਤਾ ਬਣਾਉਣ ਲੱਗੀ ਹਾਂ। ਮੈਂ ਬਣਾਉਣ ਲੱਗੀ ਹਾਂ ਓਮਲੇਟ, ਔਰ ਓਮਲੇਟ ਵਿੱਚ ਮੈਂ ਇਸ ਪਾਲਕ ਨੂੰ ਇਸਤੇਮਾਲ ਕਰਨ ਲੱਗੀ ਹਾਂ। ਮੈਂ ਇਸ ਪਾਲਕ ਨੂੰ ਬਹੁਤ ਅੱਛੀ ਤਰ੍ਹਾਂ ਵਾਸ਼ ਕਰ ਲਿਆ ਔਰ ਥੋੜ੍ਹਾ ਮੈਂ ਇਹਨੂੰ ਡਰਾਈ ਵੀ ਕਰ ਲਿਆ ਔਰ ਹੁਣ ਇਹਨੂੰ ਇਸਤੇਮਾਲ ਕਰਨਾ ਹੈ। ਥੋੜ੍ਹਾ ਜਿਹਾ ਤੁਸੀਂ ਕੋਸ਼ਿਸ਼ ਕਰੋ ਕਿ ਓਲਿਵ ਆਇਲ ਇਸਤੇਮਾਲ ਕਰੋ ਜਾਂ ਬਟਰ ਦਾ ਇਸਤੇਮਾਲ ਕਰੋ। ਬਟਰ ਬਹੁਤ ਅੱਛਾ ਹੈ, ਬਹੁਤ ਹੈਲਦੀ ਹੈ। ਔਰ ਹੁਣ ਇਹਨੂੰ ਅਸੀਂ ਕਿਸ ਤਰ੍ਹਾਂ ਇਸਤੇਮਾਲ ਕਰਾਂਗੇ ਕਿ ਮੈਂ ਕਿਸ ਤਰ੍ਹਾਂ ਇਸਤੇਮਾਲ ਕਰ ਰਹੀ ਹਾਂ, ਮੈਂ ਇਸੇ ਤਰ੍ਹਾਂ ਇਸ ਪਾਲਕ ਨੂੰ ਉਠਾ ਕੇ ਅਤੇ ਇਹਦੀ ਇੱਕ ਨੀਚੇ ਲੇਅਰ ਲਗਾ ਦਿਆਂਗੀ। ਔਰ ਥੋੜ੍ਹਾ ਜਿਹਾ ਮੈਂ ਬੰਦ ਗੋਭੀ ਦਾ ਵੀ ਇਸਤੇਮਾਲ ਕਰਨੀ ਹੈ ਆਪਣੇ ਓਮਲੇਟ ਵਿੱਚ।
ਔਰ ਥੋੜ੍ਹੀ ਜਿਹੀ ਅਗਰ ਤੁਹਾਨੂੰ ਚੀਜ਼ ਪਸੰਦ ਹੈ ਤਾਂ ਤੁਸੀਂ ਥੋੜ੍ਹੀ ਥੋੜ੍ਹੀ ਚੀਜ਼ ਵੀ ਉੱਪਰ ਸਪ੍ਰਿੰਕਲ ਕਰ ਸਕਦੇ ਹੋ। ਚੀਜ਼ ਟੋਟਲੀ ਆਪਸ਼ਨਲ ਹੈ, ਤੁਹਾਡੀ ਮਰਜ਼ੀ ਹੈ, ਤੁਸੀਂ ਜਿਹੜੀ ਚੀਜ਼ ਇਸਤੇਮਾਲ ਕਰਨੀ ਹੈ ਉਹ ਤੁਸੀਂ ਇਸਤੇਮਾਲ ਕਰ ਸਕਦੇ ਹੋ। ਅਤੇ ਬਸ ਉੱਪਰ ਆ ਜਿਹੜਾ ਆਮਲੇਟ ਦਾ ਮਿਕਸਚਰ ਸਭ ਨੂੰ ਹੀ ਪਤਾ ਹੈ, ਉਹ ਸਾਰਾ ਮਿਕਸਚਰ ਬਣਾ ਕੇ ਅਸੀਂ ਇਹਦੇ ਉੱਪਰ ਡਾਲ ਦੇਣਾ ਹੈ। ਔਰ ਬਸ ਇਸ ਤਰ੍ਹਾਂ ਇਹਨੂੰ ਅੱਛੀ ਤਰ੍ਹਾਂ ਫੈਲਾ ਦੇਣਾ ਹੈ। ਔਰ ਇਹਨੂੰ ਅਸੀਂ ਕਵਰ ਕਰਕੇ ਤੇ 2-3 ਮਿੰਟ ਵਾਸਤੇ ਇਹਨੂੰ ਛੋੜ ਦੇਣੇ ਆ। ਥੋੜ੍ਹੀ ਦੇਰ ਅਸੀਂ ਇਹਨੂੰ ਲੋ ਫਲੇਮ 'ਤੇ ਕੁੱਕ ਕਰਨਾ ਹੈ ਔਰ ਉਸ ਤੋਂ ਬਾਅਦ 1-2 ਮਿੰਟ ਵਾਸਤੇ ਅਸੀਂ ਇਹਨੂੰ ਹਾਈ ਫਲੇਮ 'ਤੇ ਕੁੱਕ ਕਰਕੇ ਤੇ ਬਿਲਕੁਲ ਰੈਡੀ ਹੋ ਜਾਏਗਾ। ਇਧਰ 2 ਤੋਂ 3 ਮਿੰਟ ਹੋ ਗਏ ਨੇ। ਹੁਣ ਇਹਨੂੰ ਖੋਲ ਕੇ ਦੇਖਦੇ ਹਾਂ। ਓਕੇ, ਨੀਚੇ ਵਾਲੀ ਸਾਈਡ ਲੱਗ ਰਿਹਾ ਬਹੁਤ ਅੱਛੀ ਤਰ੍ਹਾਂ ਕੁੱਕ ਹੋ ਗਈ ਹੈ ਅਤੇ ਇਹਨੂੰ ਹੁਣ ਅਸੀਂ ਇਹਦੀ ਸਾਈਡ ਚੇਂਜ ਕਰਨੇ ਆ। ਇਹ ਦੇਖੋ कितना खूबसूरत ਇਹਦਾ कलर आया है। पालक भी बहुत अच्छी तरह कुक हो गई है। बस थोड़ा सा फ्लेम ਇਹਦਾ हाई करना है ताकि जल्दी जल्दी कुक हो जाए। ਤੇ ਬਸ ਅਸੀਂ ਇਧਰ ਇਹਨੂੰ ਪਲੇਟ 'ਚ ਨਿਕਾਲਨੇ ਆ ਔਰ ਤੁਹਾਨੂੰ ਦਿਖਾਣੇ ਆ ਕਿ कैसा लग रहा है। इधर साडा बहुत ही मज़ेदार फुल ऑफ न्यूट्रिशन ਜਿਹੜਾ ਵੇ ਪਾਲਕ ਦੇ ਨਾਲ ਅਸਾਂ ਆਮਲੇਟ ਬਣਾ ਲਿਆ ਹੈ ਔਰ ਬਹੁਤ ਮਜ਼ੇ ਦਾ ਇਹ ਟੇਸਟ ਵੀ ਇਹਦਾ ਬਹੁਤ ਮਜ਼ੇ ਦਾ ਹੈ ਔਰ ਦੇਖਣ ਵਿੱਚ ਵੀ ਬਹੁਤ ਅੱਛਾ ਲੱਗ ਰਿਹਾ ਹੈ ਔਰ ਬਹੁਤ फ़ायदेमंद ਵੀ ਹੈ इंशाल्लाह ताला। ਇਹਨੂੰ ਤੁਸੀਂ ਕੋਸ਼ਿਸ਼ ਕਰੋ ਕਿ ਆਪਣੇ ਨਾਸ਼ਤੇ ਦੀ ਜਿਹੜੀ ਰੂਟੀਨ ਹੈ ਆਮਲੇਟ ਅਸੀਂ ਸਭ ਹੀ ਖਾਂਦੇ ਹਾਂ, ਅਤੇ ਕੋਸ਼ਿਸ਼ ਕਰੋ ਕਿ ਤੁਸੀਂ ਇਸ ਤਰ੍ਹਾਂ ਅਗਰ ਪਾਲਕ ਦਾ ਇਸਤੇਮਾਲ ਉਹਦੇ 'ਚ ਅਗਰ ਰੋਜ਼ ਵੀ ਕਰੋ तो ये बहुत अच्छा है इंशाल्लाह ताला। और अगर कोई सवाल है या तो अच्छा लगे तो तुसी कमेंट्स बॉक्स में ज़रूर दसना और अपने सब चाहना आई मीन सब नाल शेयर करना दोस्तों नाल फैमिली नाल ताकि हर कोई ये तो भरपूर फ़ायदा उठा सके इंशाल्लाह ताला। तो मिलने अपनी अगली वीडियो।